ਹਾਂਜੀ ਵੀਰੇ, ਕੀ ਨਾਮ ਤੁਹਾਡਾ? ਮੇਰਾ ਨਾਮ ਵਿਨੇ ਕੁਮਾਰ ਹੈ ਜੀ। ਓਕੇ, ਤੁਸੀਂ ਕਿੱਥੋਂ ਆਏ ਹੋ? ਮੈਂ ਮੁਕਤਸਰ ਤੋਂ ਆਇਆ। ਤੁਸੀਂ ਆਪਣੀ ਮਦਰ ਦੀ ਮੈਡੀਸਿਨ ਲੈਣ ਆਏ ਸੀ ਆਪਣੇ ਕੋਲ, ਕੀ ਦਿੱਕਤ ਸੀ ਉਹਨਾਂ ਨੂੰ? ਮੇਰੀ ਮੰਮੀ ਨੂੰ ਜੀ ਸਾਹ ਦੀ ਦਿੱਕਤ ਸੀ ਹਾਂਜੀ। 25 ਸਾਲ ਤੋਂ, ਅੱਛਾ ਜੀ। ਤੇ ਉਹਨਾਂ ਦੇ ਰੇਸ਼ਾ ਇੰਨਾ ਕੁ ਜ਼ਿਆਦਾ ਬਣਦਾ ਸੀ, ਉਹ 2 ਵਾਰੀ ਵੈਂਟੀਲੇਟਰ ਤੇ ਰਹਿ ਚੁੱਕੇ ਆ ਜੀ। ਓਕੇ ਓਕੇ, ਕੋਈ ਇਨਹੇਲਰ ਯੂਜ਼ ਕਰਦੇ ਹੋ ਨਾ? 2 ਤਰ੍ਹਾਂ ਦੇ ਇਨਹੇਲਰ ਹੀ ਪਹਿਲਾਂ ਯੂਜ਼ ਕਰਦੇ ਸੀ, ਜਦੋਂ ਤੁਹਾਡੇ 15 ਦਿਨ ਦੀ ਦਵਾਈ ਲੈ ਕੇ ਆਏ, ਉਸ ਤੋਂ ਹਾਂਜੀ। ਬਾਅਦ ਇਨਹੇਲਰ ਬਹੁਤ ਘੱਟ ਗਿਆ, ਹਫ਼ਤੇ 'ਚ ਮਸਾਂ 1 ਵਾਰੀ ਲਿੱਤਾ ਜੀ। ਓਕੇ, 2 ਮਤਲਬ ਐਕਸਟੈਂਸ਼ਨ 15 ਦਿਨ ਦੀ ਦਵਾਈ ਲੈ ਕੇ ਗਏ ਸੀ ਤਾਂ ਇਨਹੇਲਰ ਇੱਕ ਸਾਲ ਦਾ ਬੰਦ ਹੀ ਹੋ ਗਿਆ, ਹਾਂਜੀ। ਇੱਕ ਅੱਧੀ ਵਾਰ ਯੂਜ਼ ਕੀਤਾ ਹੈ, ਤੇ ਉਂਝ ਉਹਨਾਂ ਨੂੰ ਫਰਕ ਹੈ ਪਹਿਲਾਂ ਨਾਲੋਂ? ਹਾਂਜੀ, ਕਾਫੀ ਫਰਕ ਹੈ ਜੀ। ਠੀਕ ਹੈ ਵੀਰੇ, ਓਕੇ, ਥੈਂਕ ਯੂ।